ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 11 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਇੱਕ ਕੁੰਡਾ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ, ਸਿਲਾਈ ਉੱਪਰ ਫਿਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ। ਦੂਸਰੀ ਸਿਲਾਈ ਪੂਰੀ ਉਲਟੀ ਬੁਣਾਂਗੇ। ਤੀਸਰੀ ਸਿਲਾਈ ਪਹਿਲੇ 2 ਕੁੰਡੇ ਸਿੱਧੇ ਬੁਣਾਂਗੇ। 1 2 ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 3 ਕੁੰਡੇ ਸਿੱਧੇ ਬੁਣਾਂਗੇ। 1 2 3 ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 3 ਕੁੰਡੇ ਸਿੱਧੇ ਬੁਣਾਂਗੇ। 1 2 3 ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 2 ਕੁੰਡੇ ਸਿੱਧੇ ਬੁਣਾਂਗੇ। ਚੌਥੀ ਸਿਲਾਈ ਪੂਰੀ ਉਲਟੀ ਬੁਣਾਂਗੇ। ਪੰਜਵੀਂ ਸਿਲਾਈ ਪਹਿਲੇ 3 ਕੁੰਡੇ ਸਿੱਧੇ ਬੁਣਾਂਗੇ। 1 2 3 ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 10 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। 5 ਕੁੰਡੇ ਸਿੱਧੇ ਬੁਣਾਂਗੇ। 1 2 3 4 5
ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, 10 ਕੁੰਡੇ ਸਿੱਧੇ ਬਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, 5 ਕੁੰਡੇ ਸਿੱਧੇ ਬਣਾਂਗੇ। 1 2 3 4 5। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, 10 ਕੁੰਡੇ ਸਿੱਧੇ ਬਣਾਂਗੇ। 1 2 3 4 5 6 7 8 9 10। ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ, 3 ਕੁੰਡੇ ਸਿੱਧੇ ਬਣਾਂਗੇ। ਸੇਮੀ ਸਿਲਾਈ ਪੂਰੀ ਉਲਟੀ ਬਣਾਂਗੇ। ਸੱਤਵੀਂ ਸਿਲਾਈ। ਪਹਿਲੇ 3 ਕੁੰਡੇ ਆਪਾਂ ਸਿੱਧੇ ਬਣਾਂਗੇ। 1 2 3। ਧਾਗਾ ਆਪਣੀ ਸਾਈਡ। ਜਿਹੜੀਆਂ ਆਪਣੀਆਂ 3 ਜਾਲੀਆਂ ਬਣੀਆਂ ਨੇ, 1 2 3, 3 ਕੁੰਡੇ ਇੱਧਰੋਂ ਵੱਧ ਗਏ, 3 ਕੁੰਡੇ 1 2 3 ਇੱਧਰੋਂ ਵੱਧ ਗਏ। ਇਹਨਾਂ ਨੂੰ ਹੁਣ ਆਪਾਂ 6 ਵਾਰ 2 ਕੁੰਡਿਆਂ ਦਾ 1 ਕਰ ਦਾਂਗੇ। 1 2 3 4 5 6। ਜਿਹੜੇ 3 ਜਾਲੀਆਂ ਇੱਧਰੋਂ 3 ਜਾਲੀਆਂ ਇੱਧਰੋਂ ਨਾਲ 6 ਕੁੰਡੇ ਵਧੇ ਸੀ, ਉਹ 6 ਕੁੰਡੇ ਆਪਣੇ ਇੱਥੇ ਘੱਟ ਕੇ ਤੇ ਆਪਣੇ ਕੁੰਡੇ ਬਰਾਬਰ ਹੋ ਗਏ। ਧਾਗਾ ਦੂਸਰੀ ਸਾਈਡ 5 ਕੁੰਡੇ ਸਿੱਧੇ ਬਣਾਂਗੇ। 1 2 3 4 5। ਧਾਗਾ ਆਪਣੀ ਸਾਈਡ 6 ਵਾਰ 2 ਕੁੰਡਿਆਂ ਦਾ 1 ਕਰਾਂਗੇ। 1 2 3 4 5। ਧਾਗਾ ਦੂਸਰੀ ਸਾਈਡ 5 ਕੁੰਡੇ ਸਿੱਧੇ। 1 2 3 4 5। ਧਾਗਾ ਆਪਣੀ ਸਾਈਡ 6 ਵਾਰ 2 ਕੁੰਡਿਆਂ ਦਾ 1 ਕਰਾਂਗੇ। 1 2 3 4 5 6। ਧਾਗਾ ਦੂਸਰੀ ਸਾਈਡ 3 ਕੁੰਡੇ ਆਪਾਂ ਸਿੱਧੇ ਬਣਾਂਗੇ। 8ਵੀਂ ਸਿਲਾਈ ਪੂਰੀ ਆਪਾਂ ਉਲਟੀ ਬਣਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।